मैनू स्टेज पर जाने तक का पता है भी उत्थे जदों मेरा नाम उन्होंने बोलिया तो जस बाजवा भाई पिछे बैठे से उस तो बाद मैं गा के की आया मैं बोल के की आया मैनू भी नहीं भुल गया सारा उस गड्डी बैठन तो बाद दस्या उस तो बाद मैनू पता नहीं किधर किहड़े रस्तियां विचों असीं आए हैं जां किवें आए हैं किन्ने वजे टाइम की हो गया सी उदों एक एक बार शरीर सुन्न हो गया तौर पौर हो गया मैनू देखणों एक तरह नाल हट गया इसी कि मैं जाके छेती अपने फादर नू मैनू ए लगता सी कि शायद मैं जाके फड़ लवां ते रुक जाणगे शायद उन्हां दे जान आजूगी जो भी जे थोनू कोई मेरे चंगी चीज़ लगती है कि कित मेरे च कोई चंगा गुण है तो वह मेरे फादर साहब करके है शुरू तो ही जो बच्चे उंगली फड़ के तुरना सिखाता है बाप उस तो बाद कोई साधन सिखाता है स्कूटर तक मैं सिखाया डैडी ने कार मैं चलानी सिखाई कहें कि एक फादर लिए सब तो बुरी खबर यह होंगी जो उन्होंने पोत नहीं रहा पर कहते हैं कि बच्चा बच्चे होन पर उन्होंने घर के ना रहन पेरेंट्स ना रहन उस तो वड्डा भी कोई दुख नहीं होंदा मेरे नाल इस वेले राजवीर जवंदा जी ने उन्होंने फादर साहब की डैथ हुई है उन्होंने गलबात करदे हां इस दुख की घड़ी के समझता नहीं आता की गल करनी है पर राजवीर इन्ना कहना चाहवांगे असी इस दुख की घड़ी थोड़े नाल हाँ बहुत बहुत शुक्रिया जी थोड़ा तुसी दुख की घड़ी च आए हो मेरे फील्ड के जिन्हें भी कलाकार भरा ने सारे आए ने पिंड तो सारे आए ने रिश्तेदार उन्हें चलो आना ही हों मेरे फादर साहब पुलिस की जॉब करते तो उन्होंने कुलीग जोड़े उन्होंने जिन्होंने नौकरियां कीतियां ती पैंती साल कट्ठे रहे वो सारे भी आए जिन्होंने मैं कदे मिलया नहीं सी जिहड़े मैनू नहीं सी जानते पर उन्होंने जानते सी वह भी आए उन्होंने आके दुख साझा किया उन्हां करके आए मैनू पहली बारी मिले पर मेरा दिल करता सी कि मैं उन्होंने दसा कि यह भी बंदा थोड़े दुख च पहुँचा यह भी बंदा थोड़े करके आया पर सुनेहा मैं उन्होंने कि मैं देवा मैं समझ नहीं लगती राजवीर तुसी टिकरी बॉर्डर ते सीगे उस वेले जदों तुहानूं इह खबर मिली तुसी स्टेज ते जदों थल्ले उतरे सीगे बिल्कुल समझ नहीं आंदा उस वेले है ना उस वेले सी कि फादर साहब नूं एक बारी मिली उन्होंने जदों तुहानूं खबर पता चली सीगे कि नहीं सी की सीगा मैनूं स्टेज ते जाण तक दा पता है भी उत्थे जदों मेरा नाम उन्होंने बोलिया तो जस बाजवा भाई पिछे बैठे से उस तो बाद मैं गा के की आया मैं बोल के की आया मैनू वह भी नहीं भुल गया सारा क्योंकि हो सकता मैं याद रहा पर जो स्टेज तो थले आके मैं गड्डी मैनू इन्होंने बिठाया तो मैनू उस गड्डी बैठन तो बाद दस्या उस तो बाद मैनू पता नहीं किधर किहड़े रस्तियां विचों असीं आए हैं जां किवें आए हैं किन्ने वजे टाइम की हो गया सी उदों एक बार शरीर सुन्न हो गया तौर पौर हो गया मैनू देखणों एक तरह नाल हट गया बड़ी बुरी खबर सी मैनू यह सी कि किहड़े वेले मैं अपने घर पहुँच जावां मेरे घर च मैं कला ही इस टाइम मेल कला ही हाँ जिहड़ा बाकी मेरे घर मेरी माता और मेरी सिस्टर ने छोटी आ मैनू यह सी कि मैं जाके छेती अपने फादर नू मैनू ए लगता सी कि शायद मैं जाके फड़ लवां ते रुक जाणगे शायद उन्हां दे जान आजूगी पर जो कुदरत नू मंजूर आ जो परमात्मा नू मंजूर आ किन्ने वजे तुसी पहुंचे सीगे घर फिर उतों मैनू लगता मैं साढ़े दस बजे तक घर पहुँचा क्योंकि ट्रैफिक बहुत ज़्यादा सी दसते कहते पानी पत को ज़्यादा कोई टाइम लग गया सानू उदो टाइम पाँच साढ़े पाँच का सी तो वो करके ट्रैफिक बहुत ज़्यादा सी तो दिल्ली का रास्ता मुक्न च नहीं सी आ रहा ता करके दस साढ़े दस बजे मैं पहुँच गया घर थानू किन्ने बजे पता चलिया मेरी पहला गल हुई सी जदों स्टेज पर मैं जाना सी उस तो पहला मम्मी का फोन आया कहते भी असी डॉक्टर तो मेडिसन ले क्योंकि पहला भी जाते रहते मैं भी कई बार लैके जाता रहा मम्मी हुण जाते रहते तो वो डॉक्टर तो दवाई ली है तो डॉक्टर कहते भी ठीक है इन्हों का शुगर घट गया कहते एक बार शुगर लैवल लो हो गया तो डॉक्टर कहते भी ठीक है उन्होंने मेडिसन दी ज़्यादा दवाई कहते दे नहीं सकते लीवर इन्हों का काफ़ी डैमेज आ भी आप ज़्यादा ट्रीटमेंट उमें नहीं कर सकते इंजैक्शन वगैरह लाया ठीक हो गए थोड़ा जा अपने आप चलन लग गए कहते भी तुसी रेस्ट करो जा सकते हो तुसी गड्डी बैठ के मेडिसन लेके आए तो रास्ते आते आते पता नहीं कहते मैं गर्मी लग रही है पग अपनी उतार दी इन्होंने
ਗੱਡੀ 'ਚ ਕਹਿੰਦੇ ਏ ਸੀ ਥੋੜ੍ਹਾ ਹੋਰ ਤੇਜ਼ ਕਰ ਲਓ, ਮੈਨੂੰ ਗਰਮੀ ਲੱਗਦੀ ਹੈ। ਉਸ ਤੋਂ ਬਾਅਦ 'ਚ ਕਾਰ ਦੇ ਸ਼ੀਸ਼ੇ ਨਾਲ ਸਿਰ ਲਾ ਕੇ ਅਤੇ ਥੋੜ੍ਹਾ ਜਿਹਾ ਇਹਨਾਂ ਨੇ ਮੁੱਠੀਆਂ ਬੰਦ ਕਰਕੇ ਆਪਣੇ ਆਪ ਨੂੰ ਜਿਵੇਂ ਅਟੈਕ ਟਾਈਪ ਹੋ ਗਿਆ, ਅਟੈਕ ਹੋ ਸਕਦਾ। ਮੰਮੀ ਸਾਡਿਆਂ ਨੇ ਇਹਨਾਂ ਨੂੰ ਫੜ ਕੇ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਸਰੀਰ ਢਿੱਲਾ ਛੱਡ ਗਏ। ਉਦੋਂ ਪੁਲਿਸ ਦੇ ਵਿੱਚ ਉਹਨਾਂ ਨੇ ਸਰਵਿਸ ਜਿਹੜੀ ਹੈ ਕੀਤੀ ਹੈ ਆਪਣੀ। 2019 ਵਿੱਚ ਰਿਟਾਇਰ ਹੋਏ ਸੀਗੇ, ਪਹਿਲਾਂ ਵੀ ਬਿਮਾਰ ਰਹਿੰਦੇ ਸੀ ਜਾਂ ਅਜੇ ਕੁਛ ਥੋੜ੍ਹਾ ਟਾਈਮ ਹੀ ਹੋਇਆ? ਨਹੀਂ, ਇੱਕ ਵਾਰੀ 2000 ਕਿਉਂਕਿ ਕਾਫੀ ਟਾਈਮ ਤੋਂ ਡਰਿੰਕ ਵੀ ਉਹਨਾਂ ਨੇ ਕੀਤੀ ਆ, ਰੈਗੂਲਰ ਕਰਦੇ ਸੀ ਪਹਿਲਾਂ। 2014 'ਚ ਇੱਕ ਵਾਰੀ ਕਾਫੀ ਜ਼ਿਆਦਾ ਹੋ ਗਏ ਸੀ, ਉਦੋਂ ਵੀ ਮੈਡੀਸਨ ਅਸੀਂ ਦਵਾਈਆਂ ਇਹਨਾਂ ਦਾ ਟ੍ਰੀਟਮੈਂਟ ਕਰਾਇਆ ਅਤੇ ਉਦੋਂ ਥੋੜ੍ਹਾ ਅਵੇਅਰ ਹੋਏ ਆਪਣੇ ਪ੍ਰਤੀ ਅਤੇ ਇਹਨਾਂ ਨੇ ਆਪਣੀ ਸਿਹਤ ਬੜੀ ਵਧੀਆ ਕਰ ਲਈ ਸੀ। ਇੱਕ ਵਾਰੀ ਬਿਲਕੁਲ ਟੌਪ ਹੋ ਗਏ ਸੀਗੇ, ਠੀਕ ਹੋ ਗਏ ਸੀਗੇ, 5-7 ਸਾਲ ਵਧੀਆ ਰਹੇ। ਅਤੇ ਆਹ ਲਾਸਟ ਟਾਈਮ ਜਦੋਂ 19 ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਫਿਰ ਡਰਿੰਕ ਦੁਬਾਰਾ ਇਹਨਾਂ ਨੇ ਸਟਾਰਟ ਕਰਤੀ, ਥੋੜ੍ਹੀ ਥੋੜ੍ਹੀ ਕਰਦੇ, ਫਿਰ ਥੋੜ੍ਹੀ ਹੋਰ ਵਧਾਤੀ। ਅਸੀਂ ਲੜਦੇ ਵੀ ਰਹਿੰਦੇ ਸੀ ਕਈ ਵਾਰ, ਮੈਂ ਅਤੇ ਮੇਰੀ ਸਿਸਟਰ ਨੇ, ਅਸੀਂ ਲੜਨਾ ਵੀ ਤੁਸੀਂ ਡਰਿੰਕ ਨਾ ਕਰਿਆ ਕਰੋ। ਫਿਰ 1 ਸਾਲ ਤੋਂ ਉਹ ਸਟੇਜ ਤੋਂ ਅੱਗੇ ਨਿਕਲ ਗਏ ਸੀ ਵੀ ਲੀਵਰ ਖਰਾਬ ਹੋ ਗਿਆ, ਡਰਿੰਕ ਬੰਦ ਕਰਤੀ ਸੀ ਫਿਰ, ਕਿਉਂਕਿ ਫਿਰ ਤਾਂ ਪੀ ਨਹੀਂ ਸੀ ਸਕਦੇ ਇੱਕ ਤਰ੍ਹਾਂ ਨਾਲ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਉਹ ਵੱਧਦਾ ਗਿਆ ਵੱਧਦਾ ਗਿਆ, ਲੀਵਰ ਖਰਾਬ ਹੋਣ ਨਾਲ ਹੋਰ ਬਿਮਾਰੀਆਂ ਜਿਹੜੀਆਂ ਉਹ ਵੀ ਨਾਲ ਨਾਲ ਸ਼ੁਰੂ ਹੋ ਗਈਆਂ। ਆਖਰੀ ਸਮੇਂ ਦੇ ਵਿੱਚ ਜਦੋਂ ਫੋਨ 'ਤੇ ਗੱਲ ਹੋਈ, ਕੀ ਗੱਲ ਹੋਈ ਤੁਹਾਡੀ ਉਹਨਾਂ ਨਾਲ? ਮੈਂ ਇੱਕ ਦਿਨ ਪਹਿਲਾਂ ਘਰ ਤੋਂ ਹੀ ਗਿਆ ਸੀ, ਇੱਥੋਂ ਹੀ ਪਿੰਡ ਤੋਂ ਹੀ ਗਿਆ। ਅਸੀਂ ਦਿੱਲੀ ਜਾਣਾ ਸੀ ਤਾਂ ਮੈਂ ਮਿਲ ਕੇ ਗਿਆ ਉਹਨਾਂ ਨੂੰ। ਮੈਨੂੰ ਇੱਕ ਦੋ ਕੰਮ ਜੇ ਮੈਨੂੰ ਕਹਿੰਦੇ ਆਹ ਯਾਰ ਕੰਮ ਜੇ ਕਰਨ ਵਾਲੇ ਤੂੰ ਕਰ ਲਈਏ, ਬੜੇ ਵਧੀਆ ਸੀ। ਮੈਂ ਕਿਹਾ ਤੁਸੀਂ ਠੀਕ ਹੋ? ਹਾਂ, ਕਹਿੰਦੇ ਠੀਕ ਹਾਂ, ਵੈਸੀ ਥੋੜ੍ਹੀ ਜਿਹੀ ਥਕਾਵਟ ਜੀ ਆ। ਮੈਂ ਕਿਹਾ ਚਲੋ, ਸਾਡੇ ਇੱਕ ਮੁੰਡਾ ਮਾਲਿਸ਼ ਕਰਨ ਵਾਸਤੇ ਆਉਂਦਾ ਹੁੰਦਾ ਸੀ, ਉਹਨਾਂ ਦੀ ਜਦੋਂ ਕਦੇ ਥਕਾਵਟ ਹੋਣੀ ਅਸੀਂ ਮਾਲਿਸ਼ ਕਰਵਾਈ ਬੋਡੀ ਦੀ, ਸਾਰੀ ਬੋਡੀ 'ਤੇ ਓਇਲ ਲਾ ਕੇ ਉਹਨਾਂ ਨੇ ਮੈਨੂੰ। ਦੂਸਰੇ ਦਿਨ ਮੈਨੂੰ ਫੋਨ ਆਇਆ, ਕਹਿੰਦੇ ਯਾਰ ਬੜੀ ਵਧੀਆ ਨੀਂਦ ਆਈ, ਮੈਂ ਤਾਂ ਥਕਾਵਟ ਸੀਗੀ, ਠੀਕ ਹੋ ਗਿਆ ਪੂਰਾ। ਬਸ ਆਹੀ ਲਾਸਟ ਮੇਰੇ ਨਾਲ ਗੱਲ ਹੋਈ ਆ ਉਹਨਾਂ ਦੀ। ਉਸ ਤੋਂ ਬਾਅਦ 'ਚ ਉਹਨਾਂ ਨਾਲ ਗੱਲ ਨਹੀਂ ਹੋਈ, ਮੰਮੀ ਦਾ ਫੋਨ ਮੈਨੂੰ ਆਇਆ। ਇੰਨਾ ਵੱਡਾ ਜਦੋਂ ਦੁੱਖ ਪੈਂਦਾ ਕਿਸੇ ਵੀ ਘਰ 'ਤੇ ਅਤੇ ਸਮਝ ਨਹੀਂ ਆਉਂਦਾ ਉਸ ਵੇਲੇ ਬੰਦਾ ਕੀ ਕਵੇ ਆ, ਹੈ ਨਾ, ਜਾਂ ਕੀ ਹੋਰਾਂ ਨੂੰ ਗੱਲਾਂ ਦੱਸੇ। ਤੁਸੀਂ ਪੋਸਟ ਪਾਈ ਇੱਕ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਬੀਤੇ ਦਿਨ, ਔਰ ਬਹੁਤ ਇਮੋਸ਼ਨਲ ਜੀ ਗੱਲਾਂ ਉਹਦੇ ਵਿੱਚ ਲਿਖੀਆਂ ਹੋਈਆਂ ਸੀ। ਤੁਸੀਂ ਕਿਹਾ ਸੀ ਮੇਰੇ ਫਾਦਰ ਸਾਹਿਬ ਦੇ ਜੋ ਸੁਪਨੇ ਸੀ ਮੈਂ ਉਹਨਾਂ ਨੂੰ ਪੂਰੇ ਕਰੂੰਗਾ, ਕੀ ਉਹਨਾਂ ਨੇ ਸੁਪਨੇ ਤੁਹਾਡੇ ਲਈ ਸਜੋਏ ਸੀ? ਮੈਨੂੰ ਤਾਂ ਜੋ ਵੀ, ਜੇ ਤੁਹਾਨੂੰ ਕੋਈ ਮੇਰੇ 'ਚ ਚੰਗੀ ਚੀਜ਼ ਲੱਗਦੀ ਹੈ ਕਿ ਕਿਤੇ ਮੇਰੇ 'ਚ ਕੋਈ ਚੰਗਾ ਗੁਣ ਹੈ ਤਾਂ ਉਹ ਮੇਰੇ ਫਾਦਰ ਸਾਹਿਬ ਕਰਕੇ ਹੈ। ਸ਼ੁਰੂ ਤੋਂ ਹੀ ਜਦੋਂ ਬੱਚੇ ਨੂੰ ਉਂਗਲੀ ਫੜ ਕੇ ਤੁਰਨਾ ਸਿਖਾਉਂਦਾ ਹੈ ਬਾਪ, ਉਸ ਤੋਂ ਬਾਅਦ 'ਚ ਕੋਈ ਸਾਧਨ ਸਿਖਾਉਂਦਾ ਹੈ, ਸਕੂਟਰ ਤੱਕ ਮੈਨੂੰ ਸਿਖਾਇਆ ਡੈਡੀ ਨੇ, ਕਾਰ ਮੈਨੂੰ ਚਲਾਉਣੀ ਸਿਖਾਈ। ਮੈਨੂੰ ਕਹਿੰਦੇ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ ਤੇਰੇ ਲਈ, ਇਹ ਸਿੱਖਣੀਆਂ ਚਾਹੀਦੀਆਂ, ਇਹ ਤੋਂ ਬਿਨਾਂ ਬੰਦਾ ਹੈਂਡੀਕੈਪਟ ਹੈ। ਉਹ ਸਾਰਾ ਕੁਛ ਉਹਨਾਂ ਨੇ ਸਿਖਾਇਆ, ਪੱਗ ਬੰਨਣੀ ਮੈਨੂੰ ਉਹਨਾਂ ਨੇ ਸਿਖਾਈ। ਗਾਇਕੀ ਵਾਲੇ ਪਾਸੇ ਬੜਾ ਉਹਨਾਂ ਦਾ ਚੰਗੇ ਲਿਸਨਰ ਸੀਗੇ ਉਹ, ਮੈਨੂੰ ਉਹਨਾਂ ਨੇ ਕਹਿਣਾ ਤੂੰ ਕੁਲਦੀਪ ਮਾਣਕ ਸਾਹਿਬ ਦੇ ਗਾਣੇ ਸੁਣਿਆ ਕਰ, ਤੂੰ ਤੇਰੀ ਆਵਾਜ਼ ਉਹਨਾਂ ਵਰਗੀ ਆ, ਤੂੰ ਉੱਚੇ ਸੁਰ 'ਚ ਗਾਉਣਾ ਆ, ਇਸ ਤਰ੍ਹਾਂ ਦੇ ਗਾਣੇ ਗਾਇਆ ਕਰ, ਆਹ ਨਾ ਗਾਇਆ ਕਰ, ਤੈਨੂੰ ਇਹ ਸੂਟ ਨਹੀਂ ਕਰਦੀਆਂ, ਬੜੀਆਂ ਚੀਜ਼ਾਂ 'ਚ ਕਰਦੇ ਹੁੰਦੇ ਸੀ। ਉਹਨਾਂ ਦਾ ਹੀ ਹੈ ਜੀ ਸਾਰਾ ਕੁਛ, ਜਿਹੜਾ ਵੀ ਹੁਣ ਤੱਕ ਚੱਲੇ ਹਾਂ, ਜਿੱਥੇ ਵੀ ਤੱਕ ਪਹੁੰਚੇ ਉਹਨਾਂ ਦੇ ਸਹਿਯੋਗ ਨਾਲ ਪਹੁੰਚੇ ਹਾਂ। ਉਹਨਾਂ ਨੇ ਆਪ ਔਕੜਾਂ ਝੱਲ ਝੱਲ ਕੇ, ਸਾਰੇ ਬਾਪ ਹੀ ਕਰਦੇ ਆਪਣੀ ਔਲਾਦ ਲਈ, ਅਤੇ ਇਸ ਕਰਕੇ ਹਰੇਕ ਨੂੰ ਹੀ ਆਪਦਾ ਪਿਓ ਬੈਸਟ ਲੱਗਦਾ ਵੀ ਮੇਰਾ ਪਿਓ ਸਾਰੀ ਦੁਨੀਆ ਤੋਂ ਬੈਸਟ ਸੀ। ਜ਼ਿਆਦਾ ਸਮਾਂ ਤਾਂ ਮੈਨੂੰ ਵੀ ਨਹੀਂ ਲੱਗਦਾ ਕਿ ਜ਼ਿਆਦਾ ਸਮਾਂ ਗੱਲ ਕਰਨਾ ਵੀ ਹੈ ਨਾ ਵਾਜਿਬ ਹੈਗਾ, ਕਿਉਂਕਿ ਸਮਾਂ ਹੀ ਨਹੀਂ ਹੈ। ਬਿਲਕੁਲ ਸਹੀ ਹੈ ਇਸ ਵੇਲੇ ਗੱਲਾਂ ਕਰਨ ਦਾ, ਪਰ ਮਾਤਾ ਹੁਣੀ ਘਰ ਹੈਗੇ ਹੈ ਤੁਹਾਡੇ ਛੋਟੇ ਸਿਸਟਰ ਨੇ, ਮਾਤਾ ਹੁਣਾਂ ਨੂੰ ਕਿੱਦਾਂ ਸਾਂਭ ਰਹੇ ਹੋ? ਠੀਕ ਨੇ? ਹਾਂਜੀ, ਉਹ ਠੀਕ ਨੇ, ਪਰ ਉਹਨਾਂ ਦੇ ਵੀ ਮੈਂ ਪਿਛਲੇ ਟਾਈਮ 'ਚ ਆਪਰੇਸ਼ਨ ਹੋਏ ਨੇ ਗੋਡਿਆਂ ਦੇ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ, ਅਤੇ ਪਰ ਆਹ ਜਿਹੜੀ ਰੀੜ੍ਹ ਦੀ ਹੱਡੀ 'ਤੇ ਹੁਣ ਜਿਹੜੀ ਆਹ ਸੱਟ ਵੱਜੀ ਹੈ, ਇਹ ਮੇਰਾ ਖਿਆਲ ਜ਼ਿਆਦਾ ਧੱਕੇ ਵਾਲੀ ਗੱਲ ਹੈ। ਪਰ ਫਿਰ ਵੀ ਹੌਸਲੇ 'ਚ ਨੇ, ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਵੀ ਹੌਸਲਾ ਦੇ ਕੇ ਰੱਖੀਏ। ਭੋਗ ਕਦੋਂ ਹੈ ਹੁਣ ਬਾਪੂ? ਭੋਗ ਐਤਵਾਰ ਵਾਲੇ ਦਿਨ 22 ਤਰੀਕ ਨੂੰ, ਪਿੰਡ ਪੋਨਾ ਸਾਡਾ ਜਗਰਾਓਂ ਦੇ ਬਿਲਕੁਲ ਕੋਲੇ ਆ ਜੀ, ਲੁਧਿਆਣਾ ਜ਼ਿਲ੍ਹੇ ਦਾ ਪਿੰਡ, ਉੱਥੇ ਹੀ ਅਸੀਂ ਉਹਨਾਂ ਦਾ ਜਿਹੜਾ ਅੰਤਿਮ ਅਰਦਾਸ ਉੱਥੇ ਭੋਗ ਪਾਵਾਂਗੇ। ਰਾਜਵੀਰ, ਅਸੀਂ ਮੈਂ ਦੁਬਾਰਾ ਇਹੀ ਗੱਲ ਕਹੂੰਗੀ ਕਿ ਇਸ ਦੁੱਖ ਦੀ ਘੜੀ ਵਿੱਚ ਅਸੀਂ ਤੁਹਾਡੇ ਨਾਲ ਹੀ ਹਾਂ। ਬਹੁਤ ਬਹੁਤ ਸ਼ੁਕਰੀਆ ਤੋਂ, ਤੁਸੀਂ ਦੁੱਖ ਦੇ ਸਮੇਂ 'ਤੇ ਹੋਰ ਵੀ ਜਿਹੜੇ ਸੱਜਣ ਪਹੁੰਚੇ ਨੇ ਜਿਨ੍ਹਾਂ ਨੇ ਫੋਨ ਵੀ ਕੀਤੇ ਦੇਸਾਂ ਵਿਦੇਸਾਂ ਤੋਂ, ਉਹਨਾਂ ਸਾਰਿਆਂ ਦਾ ਮੈਂ ਤਾਂ ਧੰਨਵਾਦ ਹੀ ਕਰ ਸਕਦਾ। ਮੈਂ ਛੋਟਾ ਜਿਹਾ ਸੁਨੇਹਾ ਅਤੇ ਮੈਸੇਜ ਜ਼ਰੂਰ ਦਿੰਦਾ ਹੁੰਦਾ ਵੀ ਮੇਰੇ ਪਿਤਾ ਜੀ ਸ਼ਰਾਬ ਪੀਂਦੇ ਸੀ, ਜਿਹਦੇ ਕਰਕੇ ਸਾਨੂੰ ਇੰਨੀ ਸਮੱਸਿਆ ਆਈ, ਅਤੇ ਹੋਰ ਵੀ ਪੰਜਾਬ ਦੇ ਵਿੱਚ ਲਾ ਲਓ ਜਾਂ ਦੁਨੀਆ 'ਚ ਜਿੱਥੇ ਜਿੱਥੇ ਵੀ ਲੋਕ ਇਹਨਾਂ ਚੀਜ਼ਾਂ ਦੇ ਆਦੀ ਨੇ, ਉਹ ਉਹਨਾਂ ਨੂੰ ਜ਼ਰੂਰ ਮੈਂ ਇਹ ਬੇਨਤੀ ਕਰੂੰਗਾ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਚੰਗੀ ਖੁਰਾਕ ਖਾਓ, ਚੰਗੀ
सेहत नूं रखो, लंबी जिंदगी भोग के जाओ। थोड़ियां बड़ियां बड़ियां जिम्मेवारियां होंदियां ने परिवार प्रति, उन्हां नूं सारे तुसीं अपनियां निभा के जाओ। धन्यवाद तुहाडा। अक्सर राजवीर उन्हां नूं असीं शोज़ ते मिलदे सी, फिल्म दे सैट ते मिलदे सी, बट ਇਹੋ ਜਿਹਾ ਸਮਾਂ ਕਿਸੇ ਦੇ ਘਰ ਤੇ ਵੀ ਨਾ ਆਵੇ, ਇਹੀ ਬਸ ਉਮੀਦ। ਪੰਜਾਬੀ ਸਿਨੇਮਾ ਤੇ ਸੰਗੀਤ ਜਗਤ ਦੀ ਹੋਰ ਲੇਟੈਸਟ ਅਪਡੇਟਸ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ ਤੇ ਯੂਟਿਊਬ ਚੈਨਲ ਸਬਸਕ੍ਰਾਈਬ ਕਰੋ।